YouTube ਦੀ ਇਸ ਵੀਡੀਓ ਤੋਂ ਆਉਣ ਵਾਲਾ ਰੈਵਨਿਊ ਕਰੋਨਾ ਪੀੜਤਾਂ ਦੀ ਮਦਦ ਲਈ ਵਰਤਿਆ ਜਾਵੇਗਾ। ਇਸ ਕਰਕੇ ਤੁਸੀਂ ਵੀ ਇਸ ਦੇ ਹਿੱਸੇਦਾਰ ਬਣੋ। ਇਸ ਖਬਰ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਦੇਸ਼ ਜਿੱਤੇ ਅਤੇ ਕਰੋਨਾ ਹਾਰੇ। ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਦਾ ਖਬਰਾਂ ਦੇ ਇਸ ਬੁਲੇਟਿਨ ਵਿੱਚ ਸਵਾਗਤ ਹੈ। ਮੈਂ ਤੁਹਾਡੇ ਨਾਲ ਅਰਸ਼ਦੀਪ ਤੇ ਖਬਰਾਂ ਵੱਲ ਰੁਕ ਕਰਨ ਤੋਂ ਪਹਿਲਾਂ ਇੱਕ ਨਜ਼ਰ ਖਾਸ ਹੈਡਲਾਈਨਸ ਤੇ। ਪ੍ਰਧਾਨ ਮੰਤਰੀ ਟਰੂਡੋ ਵੱਲੋਂ COVID-19 ਕਾਰਨ ਛੋਟੇ ਅਤੇ ਦਰਮਿਆਨੇ ਕਾਰੋਬਾਰੀਆਂ ਨੂੰ ਕਿਰਾਏ ਵਿੱਚ ਰਾਹਤ ਦੇਣ ਦਾ ਕੀਤਾ ਗਿਆ ਐਲਾਨ। ਨੋਵਾ ਸਕੋਸ਼ੀਆ ਕਤਲੇਆਮ ਘਰੇਲੂ ਵਿਵਾਦ ਤੋਂ ਹੋਇਆ ਸੀ ਸ਼ੁਰੂ। ਬੰਦੂਕਧਾਰੀ ਨੇ ਪਹਿਲਾਂ ਆਪਣੀ ਪ੍ਰੇਮਿਕਾ ਤੇ ਕੀਤਾ ਸੀ ਹਮਲਾ। BC ਕਾਮਿਆਂ ਲਈ $1000 ਲਈ BC ਐਮਰਜੈਂਸੀ ਬੈਨੀਫਿਟ ਲਈ ਅਰਜ਼ੀਆਂ ਖੁੱਲਣਗੀਆਂ 1 ਮਈ ਨੂੰ। ਟਰੰਪ ਨੇ ਕੀਟਾਣੂਨਾਸ਼ਕ ਦੇ ਟੀਕੇ ਲਗਾਉਣ ਬਾਰੇ ਵਿਵਾਦਪੂਰਨ ਟਿੱਪਣੀ ਨੂੰ ਹੁਣ ਦੱਸਿਆ ਵਿਅੰਗਾਤਮਕ। ਮਹਾਮਾਰੀ ਦੇ ਵਿਰੁੱਧ ਵਿਸ਼ਵ ਨੇਤਾ ਵਿਸ਼ਵ ਵਿਆਪੀ ਸਹਿਯੋਗ ਵਿੱਚ ਸ਼ਾਮਿਲ ਹੋਏ। ਸੰਯੁਕਤ ਰਾਸ਼ਟਰ ਦੇ ਸੈਕਟਰੀ ਜਨਰਲ ਅਨੁਸਾਰ ਕੋਰੋਨਾ ਵਾਇਰਸ ਦੇ ਉਪਚਾਰ ਨਾਲ ਸੰਸਾਰ ਨਾਲ ਹੋਣੇ ਚਾਹੀਦੇ ਨੇ ਸੰਬੰਧਿਤ। ਤੇ ਹੁਣ ਰੁਕ ਕਰਦੇ ਹਾਂ ਮੁੱਖ ਖਬਰਾਂ ਵੱਲ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਅੱਜ ਉਹਨਾਂ ਕਾਰੋਬਾਰੀਆਂ ਨੂੰ ਵੱਡੀ ਰਾਹਤ ਦੇਣ ਦਾ ਐਲਾਨ ਕੀਤਾ ਗਿਆ ਜਿਹੜੇ ਅਜਿਹੇ ਮੌਕੇ ਆਪਣੇ ਲੈਂਡਲਾਰਡਸ ਨੂੰ ਪੈਸੇ ਨਹੀਂ ਦੇ ਸਕਣਗੇ ਜਦੋਂ ਕੋਰੋਨਾ ਵਾਇਰਸ ਮਹਾਮਾਰੀ ਕਾਰਨ ਉਹਨਾਂ ਦਾ ਕੰਮਕਾਜ ਠੱਪ ਹੋਇਆ ਪਿਆ। ਫੈਡਰਲ ਸਰਕਾਰ ਵੱਲੋਂ ਇਹ ਮਦਦ ਪ੍ਰੋਵਿੰਸਸ ਅਤੇ ਟੈਰੀਟਰੀਜ਼ ਨਾਲ ਭਾਈਵਾਲੀ ਵਿੱਚ ਮੁਹੱਈਆ ਕਰਵਾਈ ਜਾਵੇਗੀ। ਨਿੱਕੇ ਅਤੇ ਦਰਮਿਆਨੇ ਆਕਾਰ ਦੇ ਕਾਰੋਬਾਰਾਂ ਵਿੱਚੋਂ ਬਹੁਤੇ ਮਾਰਚ ਤੋਂ ਹੀ ਬੰਦ ਪਏ ਹਨ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਅੱਜ ਆਪਣੇ ਸੰਬੋਧਨ ਦੇ ਦੌਰਾਨ ਛੋਟੇ ਅਤੇ ਦਰਮਿਆਨੇ ਕਾਰੋਬਾਰੀਆਂ ਦੇ ਕਿਰਾਏ ਦਾ 75% ਹਿੱਸਾ ਰਾਹਤ ਦੇਣ ਦਾ ਐਲਾਨ ਕੀਤਾ ਗਿਆ। ਤਾਂ ਦੱਸ ਦਈਏ ਕਿ ਕੈਨੇਡਾ ਦੇ ਬਹੁਤੇ ਛੋਟੇ ਕਾਰੋਬਾਰੀ ਕੋਰੋਨਾ ਵਾਇਰਸ ਮਹਾਮਾਰੀ ਕਾਰਨ ਠੱਪ ਹੋਏ ਕਾਰੋਬਾਰ ਦੇ ਕਾਰਨ ਲੈਂਡਲਾਰਡਸ ਨੂੰ ਪੈਸੇ ਦੇਣ ਤੋਂ ਅਸਮਰੱਥ ਹੋ ਗਏ ਹਨ। ਜਸਟਿਨ ਟਰੂਡੋ ਵੱਲੋਂ ਕੀਤੇ ਇਸ ਐਲਾਨ ਨਾਲ ਉਹਨਾਂ ਨੂੰ ਵੱਡੀ ਰਾਹਤ ਮਿਲੀ ਹੈ। ਫੈਡਰਲ ਸਰਕਾਰ ਅਤੇ ਸੂਬੇ ਦੀ ਸਰਕਾਰ ਵਿੱਚ ਇਸ ਸੰਬੰਧੀ ਸਮਝੌਤਾ ਹੋ ਗਿਆ ਅਤੇ ਇਸ ਪ੍ਰੋਗਰਾਮ ਦੇ ਤਹਿਤ ਅਪ੍ਰੈਲ, ਮਈ ਅਤੇ ਜੂਨ 3 ਮਹੀਨਿਆਂ ਦੇ ਕਿਰਾਏ ਵਿੱਚ 75% ਰਾਹਤ ਮਿਲ ਸਕੇਗੀ। But to position our economy to rebound once it's over. And a big part of this work means listening to the concerns of Canadians and making adjustments as we go along. One thing we've heard is that small businesses are having trouble making rent because of COVID-19. If you've had to close up shop because of public health recommendations, if you don't have a lot of money coming in because people aren't spending as much these days, you may be worried about losing your office space or not having a coffee shop to reopen after this crisis. So last week, we said that we're planning on introducing the Canada Emergency Commercial Rent Assistance. And today, I can announce that we've reached agreements with all provinces and territories to lower rent by 75% for small businesses that have been strongly affected by COVID-19 for April, May and June. The government will cover 50% of that reduction, with the property owner covering the rest. If you are a small business that has been strongly affected by COVID-19 and you're paying less than $50,000 per month on rent, you'll be eligible to receive this support. It will also be there for nonprofits and charitable organizations that are struggling right now. We'll also have more to say in the coming days about rent support for larger businesses. ਤੇ ਕੈਨੇਡੀਅਨ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਨੋਵਾ ਸਕੋਸ਼ੀਆ ਵਿੱਚ ਕੁਝ ਦਿਨ ਪਹਿਲਾਂ ਹੋਇਆ ਖੂਨ ਖਰਾਬਾ ਗਨਮੈਨ ਅਤੇ ਉਸ ਦੀ ਗਰਲਫ੍ਰੈਂਡ ਦੇ ਦਰਮਿਆਨ ਘਰੇਲੂ ਵਿਵਾਦ ਤੋਂ ਬਾਅਦ ਸ਼ੁਰੂ ਹੋਇਆ, ਪਰ ਇਸ ਦੀ ਸਾਰੀ ਕਤਲੋਗਾਰਤ ਵਿੱਚ ਸ਼ੂਟਰ ਦੀ ਗਰਲਫ੍ਰੈਂਡ ਬਚ ਗਈ ਹੈ ਜਦਕਿ 22 ਹੋਰ ਲੋਕ ਮਾਰੇ ਗਏ ਹਨ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਵੀਕਐਂਡ ਉੱਤੇ ਖੂਨ ਖਰਾਬਾ ਇਸ ਜੋੜੇ ਦੇ ਦਰਮਿਆਨ ਹੋਈ ਬਹਿਸ ਤੋਂ ਬਾਅਦ ਸ਼ੁਰੂ ਹੋਇਆ ਸੀ। ਅਧਿਕਾਰੀ ਨੇ ਇਸ ਸੰਬੰਧੀ ਹੋਰ ਵੇਰਵੇ ਸ਼ੁੱਕਰਵਾਰ ਨੂੰ ਪ੍ਰੈਸ ਕਾਨਫਰੰਸ ਰਾਹੀਂ ਮੁਹੱਈਆ ਕਰਵਾਏ। ਤਾਂ ਦੱਸ ਦਈਏ ਕਿ RCMP ਅਧਿਕਾਰੀ ਦੀ ਵਰਦੀ ਵਿੱਚ ਲੁਕੇ ਕਾਤਲ ਦੀ ਤਲਾਸ਼ ਨੋਵਾ ਸਕੋਸ਼ੀਆ ਦੇ ਪਿੰਡੂ ਇਲਾਕੇ ਵਿੱਚ ਸ਼ਨੀਵਾਰ ਰਾਤ ਤੋਂ ਐਤਵਾਰ ਸਵੇਰ ਤੱਕ ਹੁੰਦੀ ਰਹੀ। ਕਾਤਲ ਮਾਊਂਟੀ ਕਰੂਜ਼ਰ ਵਰਗੀ ਗੱਡੀ ਵਿੱਚ ਹੀ ਆਇਆ। 12 ਘੰਟਿਆਂ ਦੇ ਅਰਸੇ ਵਿੱਚ ਉਸਨੇ 22 ਲੋਕਾਂ ਨੂੰ ਮਾਰ ਮੁਕਾਇਆ। ਪੁਲਿਸ ਨੇ ਦੱਸਿਆ ਕਿ 51 ਸਾਲਾ ਗੈਬਰੀਅਲ ਵਰਟਮੈਨ ਨੇ ਇਕੱਲਿਆਂ ਹੀ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਕੈਨੇਡਾ ਦੇ ਇਤਿਹਾਸ ਵਿੱਚ ਗੋਲੀਬਾਰੀ ਦੀ ਇਹ ਘਟਨਾ ਸਭ ਤੋਂ ਵੱਡੀ ਮੰਨੀ ਜਾ ਰਹੀ ਹੈ। ਹਮਲਾਵਰ ਆਪਣੀ ਕਾਰ ਤੋਂ ਲੈ ਕੇ ਇੱਕ ਤੋਂ ਬਾਅਦ ਇੱਕ ਘਰ ਵਿੱਚ ਦਾਖਲ ਹੁੰਦਾ ਗਿਆ ਅਤੇ ਲੋਕਾਂ ਨੂੰ ਗੋਲੀਆਂ ਮਾਰਨ ਮਗਰੋਂ ਘਰਾਂ ਨੂੰ ਅੱਗ ਲਗਾਉਂਦਾ ਰਿਹਾ। ਆਖਿਰਕਾਰ ਐਤਵਾਰ ਸਵੇਰ
ਸਵੇਰ ਪੁਲਿਸ ਨੇ ਹਮਲਾਵਰ ਨੂੰ ਢੇਰ ਕਰ ਦਿੱਤਾ। ਤੇ ਉਧਰ ਸਸਕੈਚੂਵਨ ਸੂਬੇ ਦੇ ਪ੍ਰੀਮੀਅਰ ਸਕਾਟ ਮੋ ਵੱਲੋਂ 4 ਮਈ ਤੋਂ ਸੂਬੇ ਵਿੱਚ 5 ਪੜਾਵਾਂ ਦੇ ਤਹਿਤ ਹੌਲੀ-ਹੌਲੀ ਕੰਮਕਾਜ ਦੁਬਾਰਾ ਸ਼ੁਰੂ ਕਰਨ ਦਾ ਫੈਸਲਾ ਲਿਆ ਗਿਆ। ਸਸਕੈਚੂਵਨ ਸੂਬੇ ਵਿੱਚ COVID-19 ਮਹਾਮਾਰੀ ਤੇ ਕਾਫੀ ਹੱਦ ਤੱਕ ਕਾਬੂ ਪਾ ਲਿਆ ਗਿਆ। ਪ੍ਰੀਮੀਅਰ ਸਕਾਟ ਮੋ ਦਾ ਕਹਿਣਾ ਹੈ ਕਿ ਕੋਰੋਨਾ ਵਾਇਰਸ ਦੇ ਕਾਰਨ ਸੂਬੇ ਦੇ ਕੰਮ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਹਨ ਤੇ ਹੁਣ ਜਦੋਂ ਇਸ ਮਹਾਮਾਰੀ ਤੇ ਅਸੀਂ ਕਾਫੀ ਹੱਦ ਤੱਕ ਕਾਬੂ ਪਾ ਲਿਆ ਤਾਂ ਹੌਲੀ-ਹੌਲੀ ਇੱਕ ਯੋਜਨਾ ਦੇ ਤਹਿਤ ਪੜਾਅਵਾਰ ਕੰਮਕਾਜ ਮੁੜ ਸ਼ੁਰੂ ਕਰ ਦਿੱਤੇ ਜਾਣੇ ਚਾਹੀਦੇ ਨੇ। ਉਹਨਾਂ ਨੇ ਇਹਨਾਂ ਯੋਜਨਾਵਾਂ ਨੂੰ ਹੁਣ ਜਨਤਕ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਕੰਮਕਾਜ ਮੁੜ ਸ਼ੁਰੂ ਕਰਨ ਤੋਂ ਪਹਿਲਾਂ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇਗਾ। ਇਸ ਦੇ ਸ਼ੁਰੂਆਤੀ ਪੜਾਅ ਵਿੱਚ ਸਿਰਫ ਉਹੀ ਕੰਮਕਾਜ ਸ਼ੁਰੂ ਕੀਤੇ ਜਾਣਗੇ ਜਿਨ੍ਹਾਂ ਦੀ ਜ਼ਰੂਰਤ ਸਭ ਤੋਂ ਜ਼ਿਆਦਾ ਪੈਂਦੀ, ਜਿਵੇਂ ਕਿ ਹਰ ਤਰ੍ਹਾਂ ਦੀਆਂ ਸਿਹਤ ਸੇਵਾਵਾਂ, ਸਰੀਰਕ ਥੈਰੇਪੀ, ਡੈਂਟਿਸਟ ਆਦਿ। ਗੈਰ ਜ਼ਰੂਰੀ ਕੰਮਕਾਜ ਨੂੰ ਇਸ ਯੋਜਨਾ ਵਿੱਚ ਹਾਲੇ ਸ਼ਾਮਿਲ ਨਹੀਂ ਕੀਤਾ ਗਿਆ, ਪਰ ਇਸ ਦੇ ਲਈ ਵੀ ਜਲਦ ਫੈਸਲਾ ਲਏ ਜਾਣ ਲਈ ਸਰਕਾਰ ਸਲਾਹ ਮਸ਼ਵਰਾ ਕਰ ਰਹੀ ਹੈ। ਇਸ ਤੋਂ ਇਲਾਵਾ 4 ਮਈ ਤੋਂ ਆਮ ਲੋਕਾਂ ਨੂੰ ਆਪਸੀ ਦੂਰੀ ਬਣਾਏ ਰੱਖਣ ਦੇ ਨਾਲ ਸੈਰ ਕਰਨ, ਕਿਸ਼ਤੀਆਂ ਚਲਾਉਣ ਅਤੇ ਗੋਲਫ ਕੋਰਸ ਦੇ ਵਿੱਚ ਆਗਿਆ ਦੇ ਦਿੱਤੀ ਜਾ ਸਕਦੀ ਹੈ। ਇਸ ਯੋਜਨਾ ਤੇ ਸਿਰਫ ਸਸਕੈਚੂਵਨ ਦੇ ਵਾਸੀਆਂ ਲਈ ਹੀ ਸ਼ੁਰੂ ਕੀਤੀ ਗਈ ਹੈ। ਪ੍ਰੋਵਿੰਸ਼ੀਅਲ ਪਾਰਕ ਲਈ ਆਨਲਾਈਨ ਰਿਜ਼ਰਵੇਸ਼ਨ 4 ਮਈ ਤੋਂ ਸ਼ੁਰੂ ਕੀਤੇ ਜਾਣ ਦੀ ਉਮੀਦ ਜਤਾਈ ਜਾ ਰਹੀ ਹੈ। ਫਿਲਹਾਲ ਸਸਕੈਚੂਵਨ ਵਿੱਚ COVID-19 ਦੇ 326 ਕੇਸ ਹਨ ਅਤੇ ਹੁਣ ਤੱਕ ਇੱਥੇ 4 ਲੋਕਾਂ ਦੀ ਮੌਤ ਹੋਈ ਹੈ। ਉਧਰ ਕੈਨੇਡਾ ਦੇ ਬਾਕੀ ਸੂਬਿਆਂ ਵਿੱਚ ਲੱਗੀ ਹੈਲਥ ਐਮਰਜੈਂਸੀ ਖੁੱਲਣ ਬਾਰੇ ਹਾਲੇ ਕੋਈ ਫੈਸਲਾ ਲਏ ਜਾਣ ਸੰਬੰਧੀ ਕੋਈ ਵੀ ਆਸ ਨਹੀਂ ਹੈ। ਹਾਲਾਤ ਸੁਧਰਨ ਲਈ ਵੱਖ-ਵੱਖ ਸੂਬਿਆਂ ਵਿੱਚ ਯੋਜਨਾਬੱਧ ਤਰੀਕੇ ਨਾਲ ਮੁੜ ਜ਼ਿੰਦਗੀ ਨੂੰ ਲੀਹ ਤੇ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। So phase 1 will begin on Monday, May the 4th. And on that date, medical services such as dentists, optometrists, opticians, chiropractors, physical therapists, and occupational therapists will be allowed to open. All medical service providers will be required to take precautionary measures, such as the use of gloves and face masks when physical distancing may not be possible. And because of this, we recognize that it is possible that some of these providers may not be immediately able to deliver all of the services that they normally would. As Dr. Shahab said the other day, with the weather warming up, and we are seeing that, people are wanting to spend more time outdoors. And that's a good thing, as long as it's done safely. So as part of phase 1, some outdoor activities will also be allowed to open, with restrictions over the course of the next number of weeks. For example, parks will be open for boating and fishing on May the 4th, while overnight camping can begin on June the 1st. Camping areas will currently be operating at 50% capacity so that every other camping spot will be able to be empty. And until further notice, Saskatchewan's parks will be restricted for overnight camping to Saskatchewan residents only. The online reservation system for our provincial parks will open on May the 4th. Golf courses can open on May the 15th, just in time for the May long weekend. Golf courses and golfers will be required to follow a number of physical distancing rules, such as one person on a golf cart and elevated cups in the hole so that you don't actually put your ball into the hole and have to place your hand in the hole to retrieve the ball. Phase 2 of our plan will begin on Tuesday, May the 19th, just after the May long weekend. In phase 2, currently restricted retail stores and some of the personal services will be allowed to open. Retail stores including clothing stores, shoe stores, flower shops, sporting goods stores, and electronic stores. Personal services allowed in phase 2 will include hairdressers and barber shops, acupuncturists, acupressurists, and massage therapists. Again, all of these businesses will have to follow practices to protect their employees and to protect their customers. And those guidelines, again, are available in the comprehensive document that is provided on the government website. At this date, we do not have dates set for any subsequent phases. Those dates will be decided in the weeks ahead after careful monitoring and the impact of these first 2 phases. Phase 3 will see restaurants and bars reopen at 50% capacity. Other personal services that may not have been included in phase 1 or 2 will be allowed to open in phase 3. Phase 4 will see recreation and entertainment facilities begin to reopen. Those would include facilities such as gyms, swimming pools,
theaters, casinos, and museums. And finally, phase 5 would be the consideration of lifting some of the broader and the longer-term restrictions that are in place, but that would be considered many weeks down the road. Now, I know that some will be concerned that this is far too soon, that reopening businesses in the coming weeks could increase the spread of COVID-19. And I think it's important for us to remember that over the last number of weeks, there has been many retail stores in Saskatchewan that have remained open. ਤੇ ਓਨਟਾਰੀਓ ਦੇ ਸਿਹਤ ਦੇ ਸਹਿਯੋਗੀ ਮੁੱਖ ਮੈਡੀਕਲ ਅਫਸਰ ਡਾਕਟਰ ਬਾਰਬਰਾ ਯਾਫੇ ਨੇ ਸੂਬੇ ਵਿੱਚ ਤਾਜ਼ਾ COVID-19 ਮਾਮਲਿਆਂ ਬਾਰੇ ਅਪਡੇਟ ਕੀਤੀ ਹੈ। ਓਨਟਾਰੀਓ ਵਿੱਚ ਸ਼ੁੱਕਰਵਾਰ ਨੋਵਲ ਕਰੋਨਾ ਵਾਇਰਸ ਦੇ 640 ਨਵੇਂ ਕੇਸ ਦਰਜ ਹੋਏ ਹਨ। ਇੱਥੇ COVID-19 ਦੇ ਕਾਰਨ 50 ਨਵੀਆਂ ਮੌਤਾਂ ਦੀ ਪੁਸ਼ਟੀ ਵੀ ਕੀਤੀ ਗਈ ਹੈ। ਇਸ ਤਰ੍ਹਾਂ COVID-19 ਦੇ ਕੇਸਾਂ ਵਿੱਚ ਹੋਏ ਵਾਧੇ ਦੇ ਨਾਲ ਓਨਟਾਰੀਓ ਵਿੱਚ COVID-19 ਦੇ ਕੁੱਲ ਮਾਮਲੇ 13,519 ਹੋ ਗਏ ਹਨ। ਹੁਣ ਤੱਕ ਓਨਟਾਰੀਓ ਵਿੱਚ ਕਰੋਨਾ ਵਾਇਰਸ ਕਾਰਨ 763 ਮੌਤਾਂ ਹੋ ਚੁੱਕੀਆਂ ਨੇ, ਜਦਕਿ 7087 ਮਾਮਲੇ ਸੁਲਝ ਚੁੱਕੇ ਨੇ, ਜੋ ਕਿ ਕੁੱਲ ਮਾਮਲਿਆਂ ਦਾ 52.4% ਹੈ। ਤੇ ਪ੍ਰੀਮੀਅਰ ਡਗ ਫੋਰਡ ਦੀ 95 ਸਾਲਾ ਮਦਰ ਇਨ ਲਾ ਕਰੋਨਾ ਵਾਇਰਸ ਪੋਜ਼ਿਟਿਵ ਪਾਈ ਗਈ ਹੈ। ਉਹ ਇਟੋਬੀਕੋ ਦੇ ਵੈਸਟ ਪਾਰਕ ਲੌਂਗ ਟਰਮ ਕੇਅਰ ਹੋਮ ਵਿੱਚ ਹੈ, ਜਿੱਥੇ ਹੁਣ ਤੱਕ ਕਰੋਨਾ ਵਾਇਰਸ ਕਾਰਨ 13 ਮੌਤਾਂ ਹੋ ਚੁੱਕੀਆਂ ਨੇ। ਇਸ ਫੈਸਿਲਿਟੀ ਦੇ 49 ਰੈਜ਼ੀਡੈਂਟਸ ਤੇ ਅਮਲੇ ਦੇ 30 ਮੈਂਬਰ COVID-19 ਪੋਜ਼ਿਟਿਵ ਪਾਏ ਗਏ ਹਨ। ਇਨ੍ਹਾਂ ਲੌਂਗ ਟਰਮ ਕੇਅਰ ਹੋਮਸ ਵਿੱਚ ਆਪਣੇ ਪਰਿਵਾਰਕ ਮੈਂਬਰਾਂ ਨਾਲ ਇਹ ਸਭ ਹੋਣ ਦੇ ਕਾਰਨ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਦਰਦ ਬਰਦਾਸ਼ਤ ਕਰਨਾ ਪੈ ਰਿਹਾ, ਉਸ ਦੀ ਗੱਲ ਕਰਦਿਆਂ ਪ੍ਰੀਮੀਅਰ ਭਾਵੁਕ ਹੋ ਗਏ। ਫੋਰਡ ਨੇ ਗਰੁੱਪ ਹੋਮਸ ਅਤੇ ਸ਼ੈਲਟਰਸ ਵਿੱਚ COVID-19 ਖਿਲਾਫ ਜੰਗ ਵਾਸਤੇ ਨਵੇਂ ਮਾਪਦੰਡਾਂ ਦਾ ਐਲਾਨ ਕੀਤਾ, ਪਰ ਲੌਂਗ ਟਰਮ ਕੇਅਰ ਫੈਸਿਲਿਟੀਜ਼ ਵਿੱਚ ਹੋਣ ਵਾਲੀਆਂ ਮੌਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਇਸ ਸੰਬੰਧ ਵਿੱਚ ਫੋਰਡ ਨੂੰ ਕਈ ਸਵਾਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਆਖਿਆ ਕਿ ਇਸ ਸਿਸਟਮ ਨੂੰ ਅਸੀਂ ਬਿਹਤਰ ਬਣਾ ਸਕਦੇ ਹਾਂ। ਇਸ ਸਿਸਟਮ ਨੂੰ ਬਦਲਣ ਦੀ ਲੋੜ ਹੈ ਤੇ ਅਸੀਂ ਸਿਸਟਮ ਬਦਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਹਾਲ ਦੀ ਘੜੀ ਅਸੀਂ ਲੌਂਗ ਟਰਮ ਕੇਅਰ ਹੋਮਸ ਵਿੱਚ ਰਹਿਣ ਵਾਲਿਆਂ ਦੀ ਹਿਫਾਜ਼ਤ ਉੱਤੇ ਧਿਆਨ ਕੇਂਦਰਿਤ ਕਰ ਰਹੇ ਹਾਂ। ਫੋਰਡ ਨੇ ਲੌਂਗ ਟਰਮ ਕੇਅਰ ਹੋਮਸ ਵਿੱਚ ਇਸ ਵਾਇਰਸ ਨੂੰ ਜੰਗ ਨਾਲ ਲੜਨ ਦੇ ਲਈ ਕੈਨੇਡੀਅਨ ਫੋਰਸ ਦੇ ਮੈਂਬਰਾਂ ਨੂੰ ਮਦਦ ਲਈ ਭੇਜਣ ਦੀ ਮੰਗ ਮੰਨ ਲਈ ਜਾਣ ਉੱਤੇ ਫੈਡਰਲ ਸਰਕਾਰ ਦਾ ਸ਼ੁਕਰੀਆ ਅਦਾ ਵੀ ਕੀਤਾ। When I think of the long-term care, Lisa, my heart breaks for the people and the families. Can we do better in the system? Yeah, the system, absolutely, but we're focused 100% on making sure we help the most vulnerable people. And Lisa, when I see, when I see the front page of the Toronto Sun, and you see a loved one with their elderly parent, and they put their hand up against the window, that's heartbreaking. I relate to it in our own family, as I mentioned, with my wife Carla, and or the person that got on a cherry picker. Anyways, the system, we can do better. Thanks, Premier. Just wanted to follow up on them, though. Did we fail the residents in long-term care in Ontario, considering we're seeing more than 500 deaths today? Well, I think the system needs to be changed, and we're changing the system. But right now, our main focus is to make sure that we protect the people inside these long-term care homes. ਇਸ ਦੇ ਨਾਲ ਰੁਕਦੇ ਹਾਂ ਕਮਰਸ਼ੀਅਲ ਬ੍ਰੇਕ ਦੇ ਲਈ। ਤੁਸੀਂ ਬਣ ਰਹੋ ਸਾਡੇ ਨਾਲ। ਹੁਣ ਉਹ ਕਰਦੇ ਹਾਂ ਮੁੱਖ ਖਬਰਾਂ ਵੱਲ। ਬ੍ਰਿਟਿਸ਼ ਕੋਲੰਬੀਆ ਦੇ ਉਹਨਾਂ ਲੋਕਾਂ ਜਿਨ੍ਹਾਂ ਦੀ ਕੰਮ ਕਰਨ ਦੀ ਯੋਗਤਾ COVID-19 ਦੁਆਰਾ ਪ੍ਰਭਾਵਿਤ ਹੋਈ ਹੈ ਨੂੰ ਆਰਜੀ ਰਾਹਤ ਦਿੱਤੀ ਜਾ ਰਹੀ ਹੈ, ਜਿਸ ਦੇ ਤਹਿਤ ਕਾਮਿਆਂ ਲਈ $1000 BC ਐਮਰਜੈਂਸੀ ਬੈਨੀਫਿਟ BCEBW ਲਈ ਅਰਜ਼ੀਆਂ 1 ਮਈ 2020 ਨੂੰ ਖੁੱਲ੍ਹ ਰਹੀਆਂ ਹਨ। ਵਿੱਤ ਮੰਤਰੀ ਕੈਰਲ ਜੇਮਸ ਨੇ ਆਖਿਆ ਕਿ ਇਹ ਲਾਭ ਬ੍ਰਿਟਿਸ਼ ਕੋਲੰਬੀਆ ਦੇ ਲੋਕਾਂ ਦੀ ਹੋਰ ਮਦਦ ਕਰੇਗਾ ਜੋ ਆਪਣੇ ਬਿੱਲਾਂ ਦੇ ਭੁਗਤਾਨ ਕਰਨ ਅਤੇ COVID-19 ਮਹਾਮਾਰੀ ਦੇ ਦੌਰਾਨ ਜ਼ਿੰਦਗੀ ਬਸਰ ਕਰਨ ਬਾਰੇ ਚਿੰਤਤ ਹਨ। ਇਨ੍ਹਾਂ ਅਨਿਸ਼ਚਿਤ
ਸਮਿਆਂ ਦੇ ਦੌਰਾਨ ਅਸੀਂ ਬੇਘਰ ਹੋਏ ਕਾਮਿਆਂ ਅਤੇ ਉਹਨਾਂ ਦੇ ਪਰਿਵਾਰਾਂ ਦੀ ਸਹਾਇਤਾ ਕਰਕੇ ਇਕੱਠੇ ਇਹਨਾਂ ਵਿੱਚੋਂ ਨਿਕਲਣਾ ਚਾਹੁੰਦੇ ਹਾਂ। BCEBW ਉਹਨਾਂ ਬ੍ਰਿਟਿਸ਼ ਕੋਲੰਬੀਆ ਵਾਸੀਆਂ ਲਈ $1000 ਦਾ ਇੱਕ ਸਮੇਂ ਵਾਲਾ ਟੈਕਸ ਮੁਕਤ ਭੁਗਤਾਨ ਹੈ ਜਿਨ੍ਹਾਂ ਦੀ ਕੰਮ ਕਰਨ ਦੀ ਯੋਗਤਾ COVID-19 ਮਹਾਮਾਰੀ ਕਾਰਨ ਪ੍ਰਭਾਵਿਤ ਹੋਈ ਹੈ। ਬਹੁਤੇ ਲੋਕ ਜੋ ਨਵੇਂ ਫੈਡਰਲ ਕੈਨੇਡਾ ਐਮਰਜੈਂਸੀ ਰਿਸਪਾਂਸ ਬੈਨੀਫਿਟ CERB ਲਈ ਯੋਗ ਹਨ ਉਹ BCEBW ਲਈ ਵੀ ਯੋਗ ਹਨ। ਇਹਨਾਂ ਵਿੱਚ ਉਹ ਲੋਕ ਵੀ ਸ਼ਾਮਿਲ ਹਨ ਜਿਨ੍ਹਾਂ ਦੇ ਇੰਪਲੋਇਮੈਂਟ ਇੰਸ਼ੋਰੈਂਸ ਯਾਨੀ ਕਿ EI ਲਾਭ ਖਤਮ ਹੋ ਚੁੱਕੇ ਹਨ ਅਤੇ ਬਾਅਦ ਵਿੱਚ ਉਹ CERB ਲਈ ਯੋਗਤਾ ਪੂਰੀ ਕਰਦੇ ਹਨ। BC ਐਮਰਜੈਂਸੀ ਬੈਨੀਫਿਟ ਲਈ ਜ਼ਰੂਰੀ ਹੈ ਕਿ ਐਪਲੀਕੈਂਟ 15 ਮਾਰਚ 2020 ਤੋਂ ਬ੍ਰਿਟਿਸ਼ ਕੋਲੰਬੀਆ ਦੇ ਵਸਨੀਕ ਹੋਣ, ਕੈਨੇਡਾ ਐਮਰਜੈਂਸੀ ਰਿਸਪਾਂਸ ਬੈਨੀਫਿਟ ਲਈ ਯੋਗਤਾ ਦੀਆਂ ਜ਼ਰੂਰਤਾਂ ਨੂੰ ਪੂਰੀ ਕਰਦੇ ਹੋਣ। CERB ਲਈ ਪ੍ਰਵਾਨਗੀ ਦਿੱਤੀ ਗਈ ਹੈ ਭਾਵੇਂ ਉਹਨਾਂ ਨੂੰ ਅਜੇ ਤੱਕ ਕੋਈ ਲਾਭ ਨਹੀਂ ਮਿਲਿਆ। ਅਰਜੀ ਦੇਣ ਦੀ ਮਿਤੀ ਘੱਟੋ ਘੱਟ ਉਮਰ 15 ਸਾਲ ਹੋਵੇ ਤੇ 2019 BC ਇਨਕਮ ਟੈਕਸ ਰਿਟਰਨ ਦਾਇਰ ਕੀਤੀ ਗਈ ਹੋਵੇ ਜਾਂ ਦਾਇਰ ਕਰਨ ਲਈ ਸਹਿਮਤ ਹਨ ਅਤੇ ਸੂਬਾਈ ਆਮਦਨ ਸਹਾਇਤਾ ਜਾਂ ਡਿਸੇਬਿਲਟੀ ਸਹਾਇਤਾ ਪ੍ਰਾਪਤ ਨਹੀਂ ਕਰ ਰਹੇ। ਅਰਜ਼ੀਆਂ 1 ਮਈ 2020 ਤੋਂ ਕਿਸੇ ਵੀ ਸਮੇਂ ਆਨਲਾਈਨ ਦਿੱਤੀਆਂ ਜਾ ਸਕਦੀਆਂ ਹਨ ਅਤੇ ਐਪਲੀਕੇਸ਼ਨ ਪੋਰਟਲ ਦਾ ਲਿੰਕ www.gov.bc.ca/worker benefit ਤੇ ਉਪਲਬਧ ਹੋਵੇਗਾ। ਨਾਲ ਹੀ 1 ਮਈ 2020 ਤੋਂ ਲੋਕ ਆਮ ਸਹਾਇਤਾ ਜਾਂ ਪ੍ਰਸ਼ਨਾਂ ਲਈ ਸੋਮਵਾਰ ਤੋਂ ਸ਼ੁੱਕਰਵਾਰ ਸਵੇਰ 8:30 ਵਜੇ ਤੋਂ ਸ਼ਾਮ 4:30 ਵਜੇ ਤੱਕ 7783094630 ਤੇ ਜਾਂ BC ਵਿੱਚ ਟੋਲ ਫ੍ਰੀ 1855-955-3545 ਤੇ ਫੋਨ ਕਰ ਸਕਦੇ ਹਨ। ਅਰਜ਼ੀਆਂ 4 ਮਈ 2020 ਨੂੰ ਆਰੰਭ ਹੋਣਗੀਆਂ। ਅਰਜ਼ੀ ਦੇਣ ਦੇ ਕੁਝ ਦਿਨਾਂ ਦੇ ਅੰਦਰ ਭੁਗਤਾਨ ਸ਼ੁਰੂ ਹੋ ਜਾਵੇਗਾ। ਹਾਲਾਂਕਿ ਸ਼ੁਰੂਆਤੀ ਸਮੇਂ ਦੇ ਦੌਰਾਨ ਮਾਮੂਲੀ ਦੇਰੀ ਹੋ ਸਕਦੀ ਹੈ ਪਰ ਸਰਕਾਰੀ ਅਮਲਾ ਭੁਗਤਾਨਾਂ ਦੀ ਪ੍ਰਕਿਰਿਆ ਲਈ ਤੇਜ਼ੀ ਨਾਲ ਕੰਮ ਕਰ ਰਿਹਾ ਹੈ। ਇਹ ਲਾਭ ਆਮਦਨੀ ਸਹਾਇਤਾ, ਟੈਕਸ ਰਾਹਤ ਅਤੇ ਲੋਕਾਂ ਅਤੇ ਕਾਰੋਬਾਰਾਂ ਲਈ ਸਿੱਧੀ ਫੰਡਿੰਗ ਪ੍ਰਦਾਨ ਕਰਨ ਅਤੇ ਲੋਕਾਂ ਦੀਆਂ ਸੇਵਾਵਾਂ ਦੀ ਸਹਾਇਤਾ ਲਈ ਸੂਬੇ ਦੀ 5 ਬਿਲੀਅਨ COVID-19 ਕਾਰਜ ਯੋਜਨਾ ਦਾ ਹਿੱਸਾ ਹਨ। ਤੇ ਉਧਰ ਮੈਟਰੋ ਵੈਨਕੂਵਰ ਦੇ ਬੱਸ ਡਰਾਈਵਰਸ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨੇ ਟਰਾਂਸਲਿੰਕ ਵੱਲੋਂ 1500 ਕਾਮਿਆਂ ਨੂੰ ਲੇ ਆਫ ਕਰਨ ਦੇ ਫੈਸਲੇ ਦੀ ਆਲੋਚਨਾ ਕਰਦਿਆਂ ਇਸ ਨੂੰ ਕਾਨੂੰਨੀ ਚੁਣੌਤੀ ਦੇਣ ਦਾ ਫੈਸਲਾ ਕੀਤਾ। ਜ਼ਿਕਰਯੋਗ ਹੈ ਕਿ ਸੋਮਵਾਰ ਨੂੰ ਟਰਾਂਸਪੋਰਟ ਅਥਾਰਟੀ ਨੇ ਐਲਾਨ ਕੀਤਾ ਸੀ ਕਿ COVID-19 ਮਹਾਮਾਰੀ ਕਾਰਨ ਟਰਾਂਸਲਿੰਕ ਨੂੰ ਹਰ ਮਹੀਨੇ ਲੱਖਾਂ ਡਾਲਰ ਦੇ ਘਾਟੇ ਕਾਰਨ 1492 ਕਰਮਚਾਰੀਆਂ ਨੂੰ ਲੇ ਆਫ ਕਰਨ ਦਾ ਨੋਟਿਸ ਦਿੱਤਾ ਗਿਆ। ਇਹਨਾਂ ਕਾਮਿਆਂ ਵਿੱਚ ਤਕਰੀਬਨ 1200 ਟ੍ਰਾਂਜ਼ਿਟ ਆਪਰੇਟਰ ਅਤੇ ਰੱਖ-ਰਖਾਅ ਸਟਾਫ ਸ਼ਾਮਿਲ ਹੈ ਜੋ ਟਰਾਂਸਲਿੰਕ ਦੀ ਸਹਿਯੋਗੀ ਕੋਸਟ ਮਾਊਂਟੇਨ ਬੱਸ ਕੰਪਨੀ ਵਿੱਚ ਕੰਮ ਕਰਦੇ ਹਨ। ਟ੍ਰਾਂਜ਼ਿਟ ਆਪਰੇਟਰਸ ਦੀ ਨੁਮਾਇੰਦਗੀ ਕਰ ਰਹੀ ਯੂਨੀਫੋਰ ਲੋਕਲ 111 ਦੇ ਪ੍ਰਧਾਨ ਨੇ ਦੋਸ਼ ਲਗਾਇਆ ਕਿ ਕੰਪਨੀ ਨੇ ਲੇ ਆਫ ਦਾ ਨੋਟਿਸ ਕਾਨੂੰਨੀ ਤੌਰ ਤੇ ਸਹੀ ਨਹੀਂ ਹੈ ਤੇ ਇਸ ਕਰਕੇ ਯੂਨੀਫੋਰ ਇਸ ਨੂੰ ਕਾਨੂੰਨੀ ਚੁਣੌਤੀ ਦੇਣ ਜਾ ਰਹੀ ਹੈ। ਇਸ ਦੌਰਾਨ ਯੂਨੀਫੋਰ ਆਗੂ ਨੇ ਫੈਡਰਲ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਮਹਾਮਾਰੀ ਦੌਰਾਨ ਲੋਕਾਂ ਨੂੰ ਪਬਲਿਕ ਟਰਾਂਸਪੋਰਟ ਉਪਲਬਧ ਹੋਣ ਨੂੰ ਯਕੀਨੀ ਬਣਾਉਣ ਲਈ ਐਮਰਜੈਂਸੀ ਫੰਡ ਮੁਹੱਈਆ ਕਰਵਾਏ ਜਾਣ। ਦੂਜੇ ਪਾਸੇ ਟਰਾਂਸਲਿੰਕ ਅਧਿਕਾਰੀਆਂ ਦਾ ਕਹਿਣਾ ਹੈ ਕਿ ਕੋਸਟ ਮਾਊਂਟੇਨ ਬੱਸ ਕੰਪਨੀ ਨੇ ਸਮੂਹਿਕ ਸਮਝੌਤੇ ਦਾ ਸਨਮਾਨ ਕਰਦਿਆਂ ਸਾਰੀਆਂ ਕਾਨੂੰਨੀ ਜ਼ਿੰਮੇਵਾਰੀਆਂ ਦੀ ਪਾਲਣਾ ਕੀਤੀ ਹੈ। ਤੇ ਭਾਵੇਂ ਕੈਨੇਡਾ ਨੋਵਲ ਕੋਰੋਨਾ ਵਾਇਰਸ ਮਹਾਮਾਰੀ ਉਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਪਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਇਹ ਸਪਸ਼ਟ ਕਰ ਦਿੱਤਾ ਗਿਆ ਕਿ ਜਦੋਂ ਤੱਕ ਇਸ ਸਬੰਧ ਵਿੱਚ ਵੈਕਸੀਨ ਤਿਆਰ ਨਹੀਂ ਬਣ ਵਾਸਤੇ ਦੌੜ ਲੱਗੀ ਹੋਈ ਹੈ। ਦੁਨੀਆ ਭਰ ਵਿੱਚ ਇਸ ਸਮੇਂ COVID-19 ਦੀ ਰੋਕਥਾਮ ਲਈ 150 ਵੈਕਸੀਨਸ ਤਿਆਰ ਕੀਤੀਆਂ ਜਾ ਰਹੀਆਂ ਹਨ। ਜਰਮਨੀ ਅਤੇ UK ਵਿੱਚ ਤਾਂ ਕਲੀਨਿਕਲ ਟ੍ਰਾਇਲਸ ਨੂੰ ਵੀ ਹਰੀ ਝੰਡੀ ਦੇ ਦਿੱਤੀ ਗਈ ਹੈ। ਕੈਨੇਡਾ ਵਿੱਚ ਵੀ ਖੁਜਾਰਥੀਆਂ ਵੱਲੋਂ ਇਸ ਚੁਣੌਤੀ ਦੇ ਨਾਲ ਨਜਿੱਠਣ ਲਈ ਕਈ ਰਾਹ ਲੱਭੇ ਜਾ ਰਹੇ ਹਨ। ਇੱਕ ਕੰਪਨੀ ਤਾਂ ਹੁਣ ਵੈਕਸੀਨ ਨੂੰ ਟੈਸਟ ਕਰਨ ਲਈ ਢੁਕਵੇਂ ਕੈਂਡੀਡੇਟ ਦੀ ਭਾਲ ਵੀ ਕਰ ਰਹੀ ਹੈ। ਤਾਂ ਦੱਸ ਦਈਏ ਕਿ 2009 ਦੇ ਵਿੱਚ ਬਾਇਓ ਫਾਰਮਾਸਿਊਟੀਕਲ ਕੰਪਨੀ ਮਾਡੀਕਾਗੋ ਨੇ HN ਦੀ ਰਿਸਰਚ ਗ੍ਰੇਡ ਵੈਕਸੀਨ 19 ਦਿਨਾਂ ਵਿੱਚ ਹੀ ਤਿਆਰ ਕਰ ਲਈ ਸੀ। ਹੁਣ ਇਸੇ ਕੰਪਨੀ ਦਾ ਕਹਿਣਾ ਹੈ ਕਿ ਹੁਣ ਵੀ ਉਹਨਾਂ ਵੱਲੋਂ ਵਾਇਰਸ ਦਾ ਜੀਨ ਮਿਲਣ ਤੋਂ ਸਿਰਫ 20 ਦਿਨਾਂ ਵਿੱਚ ਹੀ COVID-19 ਦੀ ਵੈਕਸੀਨ ਤਿਆਰ ਕਰ ਲਈ ਗਈ ਹੈ। ਬਸ ਉਸਦੇ ਕਲੀਨਿਕਲ ਟ੍ਰਾਇਲ ਲਈ ਉਹ ਕੈਂਡੀਡੇਟ ਲੱਭ ਰਹੇ ਹਨ। ਕੰਪਨੀ ਕੋਲ ਇਸ ਸਮੇਂ ਫਲੂ ਦੀ ਵੈਕਸੀਨ ਹੈ ਜਿਸ ਦਾ ਮੁਲਾਂਕਣ ਕੈਨੇਡੀਅਨ ਰੈਗੂਲੇਟਰਸ ਵੱਲੋਂ ਕੀਤਾ ਜਾ ਰਿਹਾ ਹੈ। ਤੇ ਉਧਰ ਵਿਲੀਅਮ ਓਸਲਰ ਹੈਲਥ ਸਿਸਟਮ ਵੱਲੋਂ ਆਰਜੀ ਤੌਰ ਉੱਤੇ ਪੀਲ ਮੈਮੋਰੀਅਲ ਸੈਂਟਰ ਫਾਰ ਇੰਟੀਗ੍ਰੇਟਿਡ ਹੈਲਥ ਐਂਡ ਵੈਲਨੈਸ ਵਿਖੇ ਸਥਿਤ ਅਰਜੈਂਟ ਕੇਅਰ ਸੈਂਟਰ ਨੂੰ ਆਰਜੀ ਤੌਰ ਤੇ ਬੰਦ ਕਰ ਦਿੱਤਾ ਗਿਆ। ਇਹ ਫੈਸਲਾ COVID-19 ਦੌਰਾਨ ਕਮਿਊਨਿਟੀ ਦੇ ਹਾਈ ਰਿਸਕ ਅਤੇ ਕਮਜ਼ੋਰ ਮਰੀਜ਼ਾਂ ਉੱਤੇ ਸਹੀ ਢੰਗ ਨਾਲ ਧਿਆਨ ਕੇਂਦਰਿਤ ਕਰਨ ਲਈ ਕੀਤਾ ਗਿਆ। ਵਿਲੀਅਮ ਓਸਲਰ ਹੈਲਥ ਸਿਸਟਮ ਦੇ ਪ੍ਰੈਜ਼ੀਡੈਂਟ ਅਤੇ CEO ਡਾਕਟਰ ਨਵੀਦ ਮੁਹੰਮਦ ਨੇ ਕਿਹਾ ਕਿ ਪਿਛਲੇ ਹਫ਼ਤਿਆਂ ਵਿੱਚ ਬਹੁਤ ਹੀ ਘੱਟ ਮਰੀਜ਼ UCC ਆਏ ਅਤੇ ਇਸੇ ਲਈ ਅਸੀਂ ਆਪਣੇ ਮਾਹਿਰ ਡਾਕਟਰਸ ਅਤੇ ਨਰਸਾਂ ਨੂੰ ਹਸਪਤਾਲ ਦੀਆਂ ਉਹਨਾਂ ਥਾਵਾਂ ਉੱਤੇ ਲਗਾ ਰਹੇ ਹਾਂ ਜਿੱਥੇ ਇਸ ਸਮੇਂ ਉਹਨਾਂ ਦੀ ਸਭ ਤੋਂ ਵੱਧ ਲੋੜ ਹੈ, ਜਿਵੇਂ ਕਿ ਸਾਡੇ ਐਮਰਜੈਂਸੀ ਡਿਪਾਰਟਮੈਂਟਸ ਅਤੇ ਕ੍ਰਿਟੀਕਲ ਕੇਅਰ ਏਰੀਆਜ਼। ਜਿਨ੍ਹਾਂ ਮਰੀਜ਼ਾਂ ਨੂੰ ਅਰਜੈਂਟ ਕੇਅਰ ਸਰਵਿਸਿਜ਼ ਦੀ ਲੋੜ ਹੈ ਉਹਨਾਂ ਨੂੰ ਓਸਲਰ ਦੇ ਬ੍ਰੈਂਪਟਨ ਸਿਵਿਕ ਹਸਪਤਾਲ ਅਤੇ ਇਟੋਬੀਕੋ ਜਰਨਲ ਹਸਪਤਾਲ ਦੇ ਐਮਰਜੈਂਸੀ ਡਿਪਾਰਟਮੈਂਟਸ ਵਿੱਚ ਚੈੱਕ ਕਰਵਾਇਆ ਜਾ ਸਕਦਾ ਹੈ।
ਕਿਉਂਕਿ ਅੱਜਕੱਲ ਇੱਥੇ ਵੀ COVID-19 ਮਹਾਮਾਰੀ ਕਾਰਨ ਭੀੜ ਨਹੀਂ ਹੈ। UCC ਨੂੰ ਆਰਜੀ ਤੌਰ ਉੱਤੇ ਬੰਦ ਕਰਨ ਦਾ ਫੈਸਲਾ 24 ਅਪ੍ਰੈਲ ਨੂੰ ਲਾਗੂ ਹੋਇਆ। ਤੁਹਾਨੂੰ ਦੱਸ ਦਈਏ ਕਿ ਓਸਲਰ ਐਮਰਜੈਂਸੀ ਸੇਵਾਵਾਂ ਦੀ ਮੰਗ ਉੱਤੇ ਵੀ ਨਿਗਰਾਨੀ ਰੱਖੇਗਾ। ਜੋ ਇਨ ਪੇਸ਼ੈਂਟ ਤੇ ਐਮਰਜੈਂਸੀ ਡਿਪਾਰਟਮੈਂਟ ਦੇ ਮਰੀਜ਼ਾਂ ਦੀ ਗਿਣਤੀ ਵੱਧਦੀ ਹੈ ਤਾਂ ਇਸ ਨੂੰ UCC ਨੂੰ ਦੁਬਾਰਾ ਖੋਲ੍ਹਿਆ ਜਾ ਸਕਦਾ ਹੈ। तो TTC ਵੱਲੋਂ ਐਲਾਨ ਕੀਤਾ ਗਿਆ ਕਿ ਕੋਰੋਨਾ ਵਾਇਰਸ ਮਹਾਮਾਰੀ ਕਾਰਨ ਉਹਨਾਂ ਵੱਲੋਂ ਕਈ ਮਾਪਦੰਡ ਅਪਣਾਏ ਜਾ ਰਹੇ ਹਨ। ਇਸੇ ਤਹਿਤ ਆਰਜੀ ਤੌਰ ਉੱਤੇ 1200 ਕਰਮਚਾਰੀਆਂ ਦੀ ਛੁੱਟੀ ਵੀ ਕੀਤੀ ਜਾ ਰਹੀ ਹੈ। ਇਸ ਦੌਰਾਨ 1000 ਟ੍ਰਾਂਜ਼ਿਟ ਆਪਰੇਟਰਸ ਅਤੇ 200 ਨਾਨ ਯੂਨੀਅਨ ਸਟਾਫ ਮੈਂਬਰਾਂ ਦੀ ਛੁੱਟੀ ਕੀਤੀ ਜਾਵੇਗੀ। TTC ਦੇ ਬੁਲਾਰੇ ਸਟੂਅਰਟ ਗ੍ਰੀਨ ਨੇ ਆਖਿਆ ਕਿ ਪ੍ਰਭਾਵਿਤ ਹੋਣ ਵਾਲੇ ਸਾਰੇ ਕਰਮਚਾਰੀਆਂ ਨੂੰ ਸਾਲ ਦੇ ਅੰਤ ਤੱਕ ਬੈਨੀਫਿਟਸ ਮਿਲਦੇ ਰਹਿਣਗੇ। TTC ਦੇ CEO ਰਿਕ ਲੇਰੀ ਨੇ ਦੱਸਿਆ ਕਿ COVID-19 ਮਹਾਮਾਰੀ ਕਾਰਨ ਲੋਕਾਂ ਵੱਲੋਂ ਬਹੁਤਾ ਸਫ਼ਰ ਨਹੀਂ ਕੀਤਾ ਜਾ ਰਿਹਾ ਤੇ ਸਫ਼ਰ ਦੇ ਪੱਧਰ ਵਿੱਚ 85% ਦੀ ਕਮੀ ਦਰਜ ਕੀਤੀ ਗਈ ਹੈ। COVID-19 ਮਹਾਮਾਰੀ ਦੌਰਾਨ ਪੈ ਰਹੇ ਵਿੱਤੀ ਪ੍ਰਭਾਵ ਨੂੰ ਅੱਖੋਂ ਪਰੋਖੇ ਕੀਤੇ ਜਾਣਾ ਬੇहद ਮੁਸ਼ਕਿਲ ਹੈ। ਉਹਨਾਂ ਆਖਿਆ ਕਿ ਸਾਡੀ ਆਮਦਨ ਦਾ 2/3 ਹਿੱਸਾ ਕਿਰਾਏ ਭਾੜੇ ਤੋਂ ਹੀ ਆਉਂਦਾ ਤੇ ਸਫ਼ਰ ਦੇ ਪੱਧਰ ਵਿੱਚ 85% ਗਿਰਾਵਟ ਨਾਲ ਆਰਗੇਨਾਈਜੇਸ਼ਨ ਨੂੰ ਆਪਰੇਟ ਕਰਨ ਦੀ ਲਾਗਤ ਚੁੱਕਣੀ ਬਹੁਤ ਮੁਸ਼ਕਿਲ ਹੋਈ ਹੈ। ਇਸੇ ਲਈ ਇਸ ਦੇ ਹੋਰ ਖਰਚੇ ਵੀ ਘਟਾਏ ਜਾ ਰਹੇ ਹਨ। ਤੇ ਉਧਰ ਅਮਰੀਕਾ ਵਿੱਚ ਅਮਰੀਕੀ ਸੰਸਦ ਦੇ ਹੇਠਲੇ ਸਦਨ ਪ੍ਰਤੀਨਿਧੀ ਸਭਾ ਨੇ $484 ਅਰਬ ਦੇ ਰਾਹਤ ਪੈਕੇਜ ਬਿੱਲ ਤੇ ਵੀਰਵਾਰ ਨੂੰ ਆਪਣੀ ਮੋਹਰ ਲਗਾ ਦਿੱਤੀ ਸੀ। ਇਹ ਬਿੱਲ ਉੱਪਰੀ ਸਦਨ ਸੈਨੇਟ ਤੋਂ 2 ਦਿਨ ਪਹਿਲਾਂ ਹੀ ਪਾਸ ਹੋ ਚੁੱਕਿਆ ਤੇ ਦੋਵਾਂ ਸਦਨਾਂ ਤੋਂ ਮਨਜ਼ੂਰੀ ਤੋਂ ਬਾਅਦ ਹੁਣ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਦਸਤਖਤ ਦੇ ਲਈ ਇਸ ਬਿੱਲ ਨੂੰ ਵਾਈਟ ਹਾਊਸ ਭੇਜ ਦਿੱਤਾ ਗਿਆ ਸੀ। ਛੋਟੇ ਵਪਾਰਾਂ ਦੇ ਨਾਲ ਹੀ ਹਸਪਤਾਲਾਂ ਤੇ ਕਰੋਨਾ ਟੈਸਟਿੰਗ ਨੂੰ ਮਜ਼ਬੂਤ ਕਰਨ ਲਈ ਤਿਆਰ ਕੀਤੇ ਇਸ ਬਿੱਲ ਨੂੰ ਪ੍ਰਤੀਨਿਧੀ ਸਭਾ ਵਿੱਚ 388 ਵੋਟਾਂ ਦੇ ਨਾਲ ਪਾਸ ਕੀਤਾ ਗਿਆ ਤੇ ਬਿੱਲ ਦੇ ਖਿਲਾਫ ਸਿਰਫ 5 ਵੋਟਾਂ ਪਈਆਂ ਸਨ ਤੇ ਹੁਣ ਸ਼ੁੱਕਰਵਾਰ ਨੂੰ ਓਵਲ ਦਫ਼ਤਰ ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇਸ ਬਿੱਲ ਉੱਤੇ ਦਸਤਖਤ ਕਰ ਦਿੱਤੇ ਹਨ। ਇਸ ਬਿੱਲ ਛੋਟੇ ਉਦਯੋਗਾਂ ਨੂੰ ਮਜ਼ਬੂਤੀ ਦੇਣ ਲਈ ਵਧੇਰੇ $310 ਅਰਬ ਦਾ ਪ੍ਰਸਤਾਵ ਦਿੱਤਾ ਗਿਆ। ਹਸਪਤਾਲਾਂ ਦੇ ਲਈ $75 ਅਰਬ ਤੇ ਕਰੋਨਾ ਵਾਇਰਸ ਟੈਸਟਿੰਗ ਦੇ ਲਈ $25 ਅਰਬ ਦੀ ਵਿਵਸਥਾ ਕੀਤੀ ਗਈ ਹੈ। ਇਸ ਨਵੇਂ ਬਿੱਲ ਨੂੰ ਐਮਰਜੈਂਸੀ ਫੰਡਿੰਗ ਪੈਕੇਜ ਕਰਾਰ ਦਿੱਤਾ ਗਿਆ ਤੇ ਇਸ ਵਿਚਾਲੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਰੋਨਾ ਦੇ ਚੱਲਦੇ ਭਾਰੀ ਨੁਕਸਾਨ ਚੱਲਣ ਵਾਲੇ ਅਮਰੀਕੀ ਅਰਥ ਵਿਵਸਥਾ ਨੂੰ ਸੁਰੱਖਿਅਤ ਤਰੀਕੇ ਨਾਲ ਫਿਰ ਖੋਲ੍ਹਣ ਦਾ ਸਮਰਥਨ ਕੀਤਾ। ਤੁਹਾਨੂੰ ਦੱਸ ਦਈਏ ਅਮਰੀਕਾ ਦੀ 95% ਤੋਂ ਵਧੇਰੇ ਆਬਾਦੀ ਘਰਾਂ ਵਿੱਚ ਰਹਿਣ ਲਈ ਮਜਬੂਰ ਹੈ ਤੇ ਸਰੀਰਕ ਦੂਰੀ ਸਣੇ ਹੋਰ ਸਖਤ ਕਦਮ 1 ਮਈ ਤੋਂ ਲਾਗੂ ਹਨ। ਟਰੰਪ ਨੇ ਅਰਥ ਵਿਵਸਥਾ ਨੂੰ ਹੌਲੀ-ਹੌਲੀ ਖੁੱਲ੍ਹਣ ਦੀ ਲੋੜ ਦੱਸੀ ਹੈ ਅਤੇ ਸੰਕੇਤ ਦਿੱਤਾ ਕਿ ਕਰੋਨਾ ਦੇ ਚੱਲਦਿਆਂ ਲਗਾਈਆਂ ਗਈਆਂ ਪਾਬੰਦੀਆਂ 1 ਮਈ ਤੋਂ ਬਾਅਦ ਲਾਗੂ ਰਹਿ ਵੀ ਸਕਦੀਆਂ ਹਨ। Okay, thank you very much. We're gathered today for a very historic bill signing that will provide vital financial relief to American workers and families. We're grateful to be joined by Vice President Mike Pence, and also with us are Secretary Steve Mnuchin, Administrator Jovita Carranza, Senators Roy Blunt, John Cornyn, Dan Sullivan, as well as Leader Kevin McCarthy and Representative Steve Scalise and Liz Cheney. We appreciate you all coming. Very big moment. I want to thank Congress for answering my call to pass this critical funding. And the bill includes, as you probably know, you've been watching it over the last week as it matured unto this point, $320 billion to refill the Paycheck Protection Program, helping keep millions and millions of American workers on the payroll. Great for small businesses, great for the workers. $30 billion to the Paycheck Protection Funds will be reserved for small financial institutions, including those that serve minority and distressed communities, extending vital relief to thousands of African American and Hispanic American small business owners and their employees. So that's $30 billion of the Paycheck Protection Funds, and that's really having to do very much with extending vital relief to thousands of African American and Hispanic American people in this country that are so great but have been so badly hurt. They're great people, they've been badly hurt. $10 billion for Economic Injury Disaster Grant Program, $50 billion for the Economic Injury Disaster Loan Program, which will provide loans to small businesses and farms, very important farms, $75 billion to reimburse hospitals and healthcare providers, $825 million, that's a small one, million, that's the first time I've seen the word million instead of billion, $825 million for community health centers and rural clinics, which serve many of our most vulnerable low-income communities, and $25 billion for expanding testing capabilities. So let me once again thank everyone who helped achieve these historic victories. This is a tremendous victory. This is on top of all of the other things that we've been doing.
including an incredible job, I must say, where Vice President Pence and with the task force, the coronavirus, that we are really hitting hard. The task force has been fantastic. The ideas and the implementation has been unprecedented. We don't get the credit that we should, and I don't want it for myself, but I actually do want it for the Vice President, and I do want it for the task force, but most importantly, I want it for all of the incredible people that are working so hard. You see what we've done on ventilators. We're the kings. I have many countries calling. We're the king of ventilators. Countries are calling, and they're calling all the time now. Can we help them with ventilators? And we are helping some countries. We spoke to a number of them today: Indonesia, Honduras, El Salvador. We spoke to numerous countries today. You probably saw that. I spoke to the presidents, prime ministers. I'm speaking to everybody. They all want to know if we can help them with ventilators, and we're capable of doing that because we're making thousands and thousands of ventilators, and every governor has more than they need. In fact, some of the governors are now taking ventilators and shipping them to different states that don't even need. ਇਸ ਦੇ ਨਾਲ ਰੁਕਦੇ ਹਾਂ ਕਮਰਸ਼ੀਅਲ ਬ੍ਰੇਕ ਦੇ ਲਈ। ਤੁਸੀਂ ਬਣ ਰਹੋ ਸਾਡੇ ਨਾਲ। ब्रेक तो बाद तुहाडा फिर तो स्वागत है। तो हुण रुख करदे हां अगली खबर वाल। उधर अपने अजीब बयानों कारण अक्सर सुर्खियां विच रहण वाले अमेरिकी राष्ट्रपति डोनाल्ड ट्रंप ने एक बार फिर हैरान करने वाला बयान दे दिता है। डोनाल्ड ट्रंप ने सलाह दी सी कि इस ते अध्ययन किया जाना चाहिए कि की सैनिटाइजर नूं शरीर विच इंजैक्ट करन नाल कोरोना वायरस का इलाज हो सकता है। तो हुण शुक्रवार नूं ओवल दफ्तर दे विच एक प्रोग्राम दे विच ट्रंप ने यह दावा करदिआं अपनी टिप्पणी की व्याख्या करने की कोशिश की है कि उन्होंने ये टिप्पणी सिर्फ ये वेखण लई कीती सी कि अगे की होवेगा। डोनाल्ड ट्रंप ने आख्या कि कोरोना वायरस का इलाज करने लई कीटाणुनाशक नूं टीके लगाउण ते उन्हां दी टिप्पणी व्यंगात्मक सी। तुहानूं दस दईए कि ट्रंप सैनिटाइजर ਨੂੰ ਸਰੀਰ ਵਿੱਚ ਇੰਜੈਕਟ ਕਰਨ ਤੱਕ ਹੀ ਨਹੀਂ ਰੁਕੇ। ਉਹਨਾਂ ਨੇ ਇਹ ਵੀ ਪ੍ਰਸਤਾਵ ਦੇ ਦਿੱਤਾ ਕਿ ਮਰੀਜ਼ਾਂ ਦੇ ਸਰੀਰ ਵਿੱਚ ਅਲਟਰਾ ਵਾਇਲਟ ਲਾਈਟ रेडिएट करके इस जानलेवा वायरस ਨੂੰ खत्म किया जा सकता है। अमेरिकी राष्ट्रपति का बयान सामने आने तो बाद दुनिया भर में उन्हों की निंदा हो रही है। खबर के मुताबिक राष्ट्रपति के बयान तो बाद अमेरिकी सेहत माहिरां नूं भी सामने आना पिया। माहिरां ने लोगों को कहा कि अजिहे खतरनाक सुझाव ते ध्यान देने की लोड़ नहीं है। असल में होमलैंड सिक्योरिटी फॉर साइंस एंड टैक्नोलॉजी के सकत्तर बिल ब्रायन ने अपने विभाग की एक स्टडी का नतीजा पेश करते हुए कल आख्या सी कि सूरज की रोशनी ते नमी की कमी विच यह वायरस तेजी नाल खत्म होने लगता है। उन्होंने ये भी आख्या कि आइसोप्रोपिल अल्कोहल कोरोना वायरस नूं 30 सैकंड विच खत्म कर दिंदा है। इस दौरान राष्ट्रपति भी उत्थे मौजूद सन। ब्रायन की टिप्पणी नाल ट्रंप हैरानी विच पै गए तो उन्होंने कहा कि इंज तां वायरस के खात्मे के लिए इन्फैक्टेड व्यक्ति विच सैनिटाइजर नूं इंजैक्ट किया जा सकता। ट्रंप ने अगे आख्या कि कैमिकल नूं इंजैक्ट करन नाल तां वायरस 1 मिनट विच ही खत्म हो सकता है। इस बारे जांच करनी बेहद रोचक रहेगी। मान लो कि शरीर उत्ते कोई अल्ट्रा वायलट जां बहुत शक्तिशाली किरण पाउंदे आ तां तुसीं कहा कि इस दी जांच नहीं हुई है, पर मैं कहंदा कि तुसीं इसका टेस्ट करन जा रहे हो। ट्रंप दे इस बयान ते तिखी निंदा हो रही है। सेहत विभाग के माहिरां ने आम लोगों नूं इस सलाह नूं ना मनण लई कहा। उन्होंने कहा कि सैनिटाइजर बहुत बहुत बेहद जहरीला पदार्थ हुंदा है। ट्रंप ने हुण इन्हां टिप्पणियां नूं वापस लैण दी कोशिश भी कीती है। A question that probably some of you are thinking of if you're totally into that world, which I find to be very interesting. So, supposing we hit the body with a tremendous, whether it's ultraviolet or just very powerful light, and I think you said that hasn't been checked, but you're going to test it. And then I said, supposing you brought the light inside the body, which you can do either through the skin or in some other way. And I think you said you're going to test that too. Sounds interesting. We'll get the right folks who could. Right, and then I see the disinfectant where it knocks it out in a minute, 1 minute. And is there a way we can do something like that by injection inside or almost a cleaning, because you see it gets on the lungs and it does a tremendous number on the lungs. So it'd be interesting to check that. So that you're going to have to use medical doctors with. But it sounds interesting to me. So we'll see. But the whole concept of the light, the way it kills it in 1 minute,
That's pretty, I know. ਤੇ ਅਮਰੀਕਾ COVID-19 ਮਹਾਮਾਰੀ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੈ। ਦੇਸ਼ ਵਿੱਚ ਕਰੋਨਾ ਮ੍ਰਿਤਕਾਂ ਦੀ ਗਿਣਤੀ ਅਤੇ ਮਾਮਲੇ ਤੇਜ਼ੀ ਨਾਲ ਵਧਦੇ ਜਾ ਰਹੇ ਨੇ। ਇਸ ਦੌਰਾਨ ਕਰੋਨਾ ਵਾਇਰਸ ਮਹਾਮਾਰੀ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੀ ਅਮਰੀਕਾ ਦੀ ਇੱਕ ਸਰਕਾਰੀ ਏਜੰਸੀ ਦੇ ਪ੍ਰਮੁੱਖ ਦੇ ਤੌਰ ਉਤੇ ਸੇਵਾਵਾਂ ਦੇ ਚੁੱਕੇ ਇੱਕ ਮਾਹਰ ਰਿਕ ਬ੍ਰਾਈਟ ਨੇ ਦੋਸ਼ ਲਗਾਇਆ ਕਿ ਉਸ ਨੂੰ ਮਲੇਰੀਆ ਦੀ ਦਵਾਈ ਹਾਈਡਰੋਕਸੀਕਲੋਰੋਕੁਈਨ ਨੂੰ ਵਧਾਵਾ ਦੇਣ ਦੇ ਰਾਜਨੀਤਿਕ ਉਦੇਸ਼ ਵਾਲੀਆਂ ਕੋਸ਼ਿਸ਼ਾਂ ਦਾ ਵਿਰੋਧ ਕਰਨ ਦੇ ਕਾਰਨ ਪ੍ਰਮੁੱਖ ਦੇ ਅਹੁਦੇ ਤੋਂ ਹਟਾਇਆ ਗਿਆ। ਮਾਹਰ ਨੇ ਦਾਅਵਾ ਕੀਤਾ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਬਿਨਾਂ ਕਿਸੇ ਸਬੂਤ ਦੇ COVID-19 ਦੇ ਇਲਾਜ ਲਈ ਇਸ ਦਵਾਈ ਦਾ ਪ੍ਰਚਾਰ ਕਰ ਰਹੇ ਹਨ। ਬਾਇਓਮੈਡੀਕਲ ਐਡਵਾਂਸਡ ਰਿਸਰਚ ਐਂਡ ਡਿਵੈਲਪਮੈਂਟ ਅਥਾਰਟੀ ਦੇ ਸਾਬਕਾ ਨਿਰਦੇਸ਼ਕ ਰਿਕ ਬ੍ਰਾਈਟ ਨੇ ਇੱਕ ਬਿਆਨ ਵਿੱਚ ਆਖਿਆ ਕਿ ਉਹਨਾਂ ਨੂੰ ਅਹੁਦੇ ਤੋਂ ਹਟਾ ਕੇ ਘੱਟ ਮਹੱਤਵਪੂਰਨ ਕੰਮ ਸੌਂਪਿਆ ਗਿਆ। ਬ੍ਰਾਈਟ ਦੇ ਵਕੀਲ ਡੇਬਰਾ ਅਤੇ ਲੀਸਾ ਨੇ ਇਸ ਨੂੰ ਬਦਲੇ ਦੀ ਕਾਰਵਾਈ ਕਰਾਰ ਦਿੱਤਾ। ਟਰੰਪ ਨੇ ਜਦੋਂ ਹਾਈਡਰੋਕਸੀਕਲੋਰੋਕੁਈਨ ਦਾ COVID-19 ਦੇ ਇਲਾਜ ਵਿੱਚ ਸਹਾਇਕ ਦਵਾਈ ਦੇ ਰੂਪ ਵਿੱਚ ਪ੍ਰਚਾਰ ਕਰਨਾ ਸ਼ੁਰੂ ਕੀਤਾ, ਉਦੋਂ ਤੋਂ ਇਸ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ। ਇਮਿਊਨੋਲੋਜੀ ਵਿੱਚ PhD ਦੀ ਡਿਗਰੀ ਹਾਸਲ ਕਰਨ ਵਾਲੇ ਬ੍ਰਾਈਟ ਨੇ ਆਖਿਆ ਕਿ ਮੈਂ ਇਸ ਲਈ ਬੋਲ ਰਿਹਾ ਹਾਂ ਕਿਉਂਕਿ ਇਸ ਜਾਨਲੇਵਾ ਵਾਇਰਸ ਨਾਲ ਨਜਿੱਠਣ ਲਈ ਵਿਗਿਆਨ ਦੀ ਲੋੜ ਹੈ, ਰਾਜਨੀਤੀ ਦੀ ਨਹੀਂ। ਬ੍ਰਾਈਟ ਦੇ ਵਕੀਲਾਂ ਨੇ ਉਹਨਾਂ ਦਾ ਇਹ ਬਿਆਨ ਜਾਰੀ ਕੀਤਾ। ਬ੍ਰਾਈਟ ਨੇ ਭਰਮ ਫੈਲਾਉਣ ਵਾਲੇ ਦਿਸ਼ਾ ਨਿਰਦੇਸ਼ਾਂ ਦੇ ਉਲਟ ਕਲੋਰੋਕੁਈਨ ਅਤੇ ਹਾਈਡਰੋਕਸੀਕਲੋਰੋਕੁਈਨ ਦੀ ਜ਼ਿਆਦਾ ਵਰਤੋਂ ਸੀਮਿਤ ਕਰ ਦਿੱਤੀ ਸੀ, ਜਿਸ ਨੂੰ ਪ੍ਰਸ਼ਾਸਨ ਨੇ ਪ੍ਰਭਾਵੀ ਦੱਸਿਆ ਸੀ, ਪਰ ਸਪਸ਼ਟ ਰੂਪ ਨਾਲ ਉਸ ਦਾ ਕੋਈ ਵਿਗਿਆਨਿਕ ਆਧਾਰ ਨਹੀਂ ਹੈ। ਟਰੰਪ ਨੂੰ ਜਦੋਂ ਪੱਤਰਕਾਰ ਸੰਮੇਲਨ ਵਿੱਚ ਬ੍ਰਾਈਟ ਦੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ, ਮੈਂ ਉਸ ਦੇ ਬਾਰੇ ਵਿੱਚ ਕਦੇ ਨਹੀਂ ਸੁਣਿਆ। ਟਰੰਪ ਨੇ ਕਿਹਾ ਇਸ ਵਿਅਕਤੀ ਦਾ ਕਹਿਣਾ ਕਿ ਉਸ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ। ਹੋ ਸਕਦਾ ਹੈ ਅਜਿਹਾ ਹੋਇਆ ਹੋਵੇ, ਇੰਜ ਵੀ ਹੋ ਸਕਦਾ ਹੈ ਅਜਿਹਾ ਨਾ ਹੋਇਆ ਹੋਵੇ। ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ। ਤੇ ਜਲਵਾਯੂ ਪਰਿਵਰਤਨ ਵਰਕਰਸ ਨੇ ਸ਼ੁੱਕਰਵਾਰ ਨੂੰ ਗਲੋਬਲ ਆਨਲਾਈਨ ਪ੍ਰਦਰਸ਼ਨ ਕੀਤਾ ਤੇ ਆਪਣਾ ਮੁੱਦਾ ਚੁੱਕਿਆ। ਕਰੋਨਾ ਵਾਇਰਸ ਮਹਾਮਾਰੀ ਦੇ ਚੱਲਦੇ ਉਹਨਾਂ ਨੂੰ ਆਪਣੀ ਆਵਾਜ਼ ਆਨਲਾਈਨ ਚੁੱਕਣੀ ਪਈ। ਵਿਦਿਆਰਥੀ ਸਮੂਹ ਫਰਾਈਡੇਜ਼ ਫਾਰ ਫਿਊਚਰ ਗਲੋਬਲ ਵਾਰਮਿੰਗ ਦੇ ਨਾਲ ਨਜਿੱਠਣ ਲਈ ਵਿਸ਼ਵ ਦੇ ਨੇਤਾਵਾਂ ਤੋਂ ਆਨਲਾਈਨ ਅਪੀਲ ਕਰ ਰਿਹਾ। ਉਸ ਸਮੂਹ ਦੀਆਂ ਰੈਲੀਆਂ ਦੇ ਵਿੱਚ ਪਹਿਲਾਂ ਦੁਨੀਆ ਭਰ ਵਿੱਚ ਹਜ਼ਾਰਾਂ ਲੋਕ ਸੜਕਾਂ ਤੇ ਆ ਚੁੱਕੇ ਨੇ ਤੇ ਕੁਝ ਸਮੂਹਾਂ ਨੇ ਲਾਕਡਾਊਨ ਦੇ ਬਾਵਜੂਦ ਸੀਮਿਤ ਪ੍ਰਦਰਸ਼ਨ ਕਰਨ ਦੇ ਨਵੇਂ ਤਰੀਕੇ ਕੱਢ ਲਏ ਹਨ। ਬਰਲਿਨ ਵਿੱਚ ਵਰਕਰਸ ਨੇ ਆਪਣਾ ਮੁੱਦਾ ਚੁੱਕਣ ਲਈ ਜਰਮਨ ਸੰਸਦ ਦੇ ਬਾਹਰ ਹਜ਼ਾਰਾਂ ਇਸ਼ਤਿਹਾਰ ਲਗਾ ਦਿੱਤੇ। ਯੁਵਾ ਜਲਵਾਯੂ ਅੰਦੋਲਨ ਦਾ ਮੰਨਿਆ ਪਰਮੰਨਿਆ ਚਿਹਰਾ ਸਵੀਡਨ ਦੀ 17 ਸਾਲਾ ਵਰਕਰ ਗ੍ਰੇਟਾ ਥਨਬਰਗ ਨੇ ਆਨਲਾਈਨ ਅਰਥ ਦੇ ਪ੍ਰੋਗਰਾਮ ਦੇ ਦੌਰਾਨ ਆਖਿਆ ਸੀ ਕਿ ਜਲਵਾਯੂ ਪਰਿਵਰਤਨ ਦਾ ਸੰਕਟ ਭਾਵੇਂ ਹੀ ਕਰੋਨਾ ਵਾਇਰਸ ਦੀ ਤਰ੍ਹਾਂ ਤਤਕਾਲੀ ਸੰਕਟ ਨਹੀਂ ਹੈ, ਪਰ ਇਸ ਨਾਲ ਵੀ ਨਜਿੱਠਣ ਦੀ ਜ਼ਰੂਰਤ ਹੈ, ਨਹੀਂ ਤਾਂ ਬਹੁਤ ਜ਼ਿਆਦਾ ਦੇਰ ਹੋ ਜਾਵੇਗੀ। ਤੇ ਖਾਸ COVID-19 ਦੇ ਮਰੀਜ਼ਾਂ ਦੇ ਇਲਾਜ ਲਈ ਅਮਰੀਕੀ ਪੁਲਾੜ ਏਜੰਸੀ ਨਾਸਾ ਨੇ ਇੱਕ ਨਵਾਂ ਘੱਟ ਕੀਮਤ ਦਾ ਹਾਈ ਪ੍ਰੈਸ਼ਰ ਵੈਂਟੀਲੇਟਰ ਤਿਆਰ ਕੀਤਾ ਹੈ। ਆਸਾਨੀ ਨਾਲ ਤਿਆਰ ਕੀਤੇ ਜਾਣ ਵਾਲੇ ਇਸ ਯੰਤਰ ਨੂੰ ਨਾਸਾ ਦੇ ਇੰਜੀਨੀਅਰਸ ਨੇ ਵਾਈਟਲ ਵੈਂਟੀਲੇਟਰ ਇੰਟਰਵੈਂਸ਼ਨ ਟੈਕਨੋਲੋਜੀ ਐਕਸੈਸਿਬਲ ਲੋਕਲੀ ਨਾਂ ਦਿੱਤਾ। ਇਸ ਨਾਲ ਹਲਕੇ ਲੱਛਣਾਂ ਵਾਲੇ ਮਰੀਜ਼ਾਂ ਦਾ ਇਲਾਜ ਕੀਤਾ ਜਾਵੇਗਾ। ਨਾਸਾ ਦਾ ਬਣਾਇਆ ਵੈਂਟੀਲੇਟਰ ਨੋਵਲ ਕਰੋਨਾ ਵਾਇਰਸ ਇਨਫੈਕਸ਼ਨ ਦੇ ਕੇਂਦਰ ਰਹੇ ਨਿਊਯਾਰਕ ਦੇ ਮਾਊਂਟ ਸਿਨਾਈ ਸਥਿਤ ਇੱਕ ਹਾਨ ਸਕੂਲ ਆਫ ਮੈਡੀਸਨ ਵਿੱਚ ਸਾਰੇ ਟੈਸਟਾਂ ਵਿੱਚ ਖਰਾ ਉਤਰਿਆ। ਨਾਸਾ ਨੇ ਸਪਸ਼ਟ ਕੀਤਾ ਕਿ ਅਮਰੀਕਾ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਹੁਣ ਇਸ ਵੈਂਟੀਲੇਟਰ ਦੇ ਹੰਗਾਮੀ ਇਸਤੇਮਾਲ ਲਈ ਇਸ ਦੀ ਸਮੀਖਿਆ ਕਰ ਰਿਹਾ। ਵਾਈਟਲ ਵੈਂਟੀਲੇਟਰ ਨਾਲ ਹਲਕੇ ਲੱਛਣਾਂ ਵਾਲੇ ਮਰੀਜ਼ਾਂ ਦਾ ਇਲਾਜ ਕੀਤਾ ਜਾਵੇਗਾ ਤਾਂ ਕਿ ਅਮਰੀਕਾ ਵਿੱਚ ਸੀਮਿਤ ਮਾਤਰਾ ਵਿੱਚ ਮੌਜੂਦਾ ਪਰੰਪਰਾਗਤ ਵੈਂਟੀਲੇਟਰਸ ਨੂੰ ਕਰੋਨਾ ਦੇ ਗੰਭੀਰ ਮਰੀਜ਼ਾਂ ਦੇ ਲਈ ਸੁਰੱਖਿਅਤ ਰੱਖਿਆ ਜਾ ਸਕੇ। ਨਾਸਾ ਦੇ ਚੀਫ ਹੈਲਥ ਐਂਡ ਮੈਡੀਕਲ ਅਫਸਰ ਜੈਡੀ ਫੋਲਕ ਨੇ ਦੱਸਿਆ ਕਿ ਵਾਈਟਲ ਵੈਂਟੀਲੇਟਰਸ ਦੇ ਮੁਕਾਬਲੇ ਕਾਫੀ ਸਸਤਾ ਹੈ। ਵਾਈਟਲ ਦਾ ਨਿਰਮਾਣ ਜ਼ਿਆਦਾ ਤੇਜ਼ੀ ਨਾਲ ਹੋ ਸਕੇਗਾ ਅਤੇ ਇਸ ਵਿੱਚ ਘੱਟ ਯੰਤਰਾਂ ਦੀ ਲੋੜ ਪੈਂਦੀ ਹੈ, ਇਸ ਕਾਰਨ ਇਹ ਜ਼ਿਆਦਾ ਸਸਤਾ ਪੈਂਦਾ ਹੈ। ਨਾਸਾ ਦੇ ਇੰਜੀਨੀਅਰਸ ਨੇ ਇਸ ਨੂੰ ਦੱਖਣੀ ਕੈਲੀਫੋਰਨੀਆ ਸਥਿਤ ਨਾਸਾ ਦੀ ਜੈਟ ਲੈਬੋਰੇਟਰੀ ਦੇ ਵਿੱਚ ਤਿਆਰ ਕੀਤਾ ਤੇ ਸਾਰੇ ਵਲੰਟੀਅਰਸ ਦੀ ਤਰ੍ਹਾਂ ਵਾਈਟਲ ਵਿੱਚ ਵੀ ਮਰੀਜ਼ਾਂ ਨੂੰ ਬੇਹੋਸ਼ ਕਰਕੇ ਆਕਸੀਜਨ ਦੀ ਟਿਊਬ ਲਗਾਈ ਜਾਂਦੀ ਹੈ। ਇਸ ਦਾ ਮਕਸਦ ਘੱਟ ਬਿਮਾਰ ਮਰੀਜ਼ਾਂ ਨੂੰ ਪਹਿਲੇ ਹੀ ਠੀਕ ਕਰਕੇ ਉਹਨਾਂ ਨੂੰ ਗੰਭੀਰ ਅਵਸਥਾ ਵਿੱਚ ਪੁੱਜਣ ਤੋਂ ਬਚਾਉਣਾ ਤਾਂ ਕਿ ਹਾਲਾਤ ਹੋਰ ਨਾ ਵਿਗੜਨ। We are designing an easy and rapidly mass manufacturable ventilator device, and it is a crazy project. This crisis is unprecedented in our lives and requires precedented action. I'm so amped up. I mean, it really, the adrenaline rush, it's exciting, but it's exhausting. And I think we all just want to do everything we can to try to help. You ready? Yeah. Oh, very cool. That's awesome. I would say the biggest personal challenges that I have myself is I don't have time to sleep.
I think what JPL brings to the table is extraordinary talent. It also brings to the table tremendous innovation. The third thing it brings to the table is tremendous focus. The other thing that I felt, I see it in our team, and that is a call to duty. I have this talent, I'm an engineer or a scientist, I can do something. We have the potential to save human lives, people that we might know, our neighbors, our families. And that intensity, amazing. It's amazing. And as stressful as this has been for everybody in the last couple of weeks, not one of us can stop. ਤੇ WHO ਦੇ ਡਾਇਰੈਕਟਰ ਜਨਰਲ ਥੇਡਰੋਸ ਐਡਨਹੋਮ ਦੇ ਅਨੁਸਾਰ ਕਰੋਨਾ ਵਾਇਰਸ ਦੇ ਟੀਕੇ ਬਾਰੇ ਖੋਜ ਜਨਵਰੀ ਦੇ ਵਿੱਚ ਹੀ ਸ਼ੁਰੂ ਕਰ ਦਿੱਤੀ ਗਈ ਸੀ। ਹੁਣ ਇਸ ਦੇ ਲਈ ਨਵੇਂ ਮਾਪਦੰਡ ਅਪਣਾਏ ਜਾ ਰਹੇ ਹਨ। ਇਸ ਦੇ ਲਈ ਵਿਸ਼ਵ ਸਿਹਤ ਸੰਗਠਨ ਨਵੀਂ ਪਹਿਲ ਕਰ ਰਿਹਾ ਹੈ। ਇਹ ਉਹਨਾਂ ਸੰਸਥਾਵਾਂ ਨੂੰ ਇੱਕ ਪਲੇਟਫਾਰਮ ਅਤੇ ਟੀਕੇ ਦੀ ਖੋਜ ਕਰਨ ਲਈ ਲਿਆਏਗਾ। 4 ਮਈ ਨੂੰ ਇੱਕ ਵੱਡਾ ਸਮਾਗਮ ਹੋਵੇਗਾ ਜਿਸ ਵਿੱਚ ਬਹੁਤ ਸਾਰੇ ਦੇਸ਼ ਅਤੇ ਸੰਗਠਨ COVID-19 ਖੋਜ ਲਈ ਦਾਨ ਦੇਣ ਦਾ ਐਲਾਨ ਕਰਨਗੇ। ਇਸ ਵੇਲੇ 7.5 ਬਿਲੀਅਨ ਯੂਰੋ ਇਕੱਠੇ ਕਰਨ ਦਾ ਟੀਚਾ ਮਿਥਿਆ ਗਿਆ। ਇਸ ਦੇ ਲਈ ਐਕਟ ਟੂਲ ਬਣਾਇਆ ਗਿਆ ਅਤੇ ਸਾਰੇ ਦੇਸ਼ ਆਪਸ ਵਿੱਚ ਡੇਟਾ ਸ਼ੇਅਰ ਕਰਨਗੇ। WHO ਦੇ ਡਾਇਰੈਕਟਰ ਜਨਰਲ ਨੇ ਕੋਰੋਨਾ ਵਾਇਰਸ ਮਹਾਮਾਰੀ ਦੇ ਖਿਲਾਫ ਇਕਜੁੱਟਤਾ ਦਿਖਾਉਣ ਦੇ ਲਈ ਸੰਯੁਕਤ ਰਾਸ਼ਟਰ ਜਨਰਲ ਸਕੱਤਰ ਐਂਟੋਨੀਓ ਗੁਤਰੇਸ, ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਅਤੇ ਬਿਲ ਅਤੇ ਮੈਲਿੰਡਾ ਗੇਟਸ ਫਾਊਂਡੇਸ਼ਨ, ਜਰਮਨ ਚਾਂਸਲਰ ਜਿਹੇ ਹੋਰ ਨੇਤਾਵਾਂ ਦੇ ਨਾਲ ਵੀਡੀਓ ਕਾਨਫਰੰਸਿੰਗ ਰਾਹੀਂ ਗੱਲਬਾਤ ਵੀ ਕੀਤੀ। And all those watching us on our social media platforms today, as we have announced last evening and also this afternoon, we are having a virtual launch of a landmark collaboration to accelerate the development, production and equitable distribution of vaccines, diagnostics and therapeutics for COVID-19. The aim of this new collaboration is to make vaccines, diagnostics and therapeutics for COVID-19 accessible to everyone who needs them worldwide. Because we have an increased number of speakers at the launch today, the event itself will go beyond 90 minutes probably, and therefore our next virtual press conference on COVID-19 will take place next Monday, that's 27th of April. I will give the floor immediately to Dr. Tedros, who will tell us more about the event and introduce guests. Your Excellencies, good morning, good afternoon, and good evening. The COVID-19 pandemic is an unprecedented global crisis that has been met with an unprecedented global response. Research and development have played a central role. Since January, WHO has been working with thousands of researchers all over the world to accelerate and track vaccine development, from developing animal models to clinical trial designs and everything in between. We have also developed diagnostics that are being used all over the world. And we're coordinating a global trial on the safety and efficacy of 4 therapeutics against COVID-19. The world needs these tools, and it needs them fast. Past experience has taught us that even when tools are available, they have not been equally available to all. We cannot allow that to happen. Today, WHO is proud to be uniting with many partners to launch the Access to COVID-19 Tools Accelerator, or the ACT Accelerator. This is a landmark collaboration to accelerate the development, production, and equitable distribution of vaccines, diagnostics, and therapeutics for COVID-19. Our shared commitment is to ensure all people have access to all the tools to defeat COVID-19. The ACT Accelerator brings together the combined power of several organizations to work
with speed and scale. Each of us are doing great work, but we cannot work alone. We're coming together to work in new ways to identify challenges and solutions together. I'm especially grateful to President Emmanuel Macron, President Ursula von der Leyen, and Bill and Melinda Gates for their leadership and partnership in co-hosting this ACT Accelerator launch. We're also grateful for the support of many world leaders who you will hear from today. And I would especially like to thank Sir Andrew Whitty and Dr. Ngozi Okonjo-Iweala for agreeing to act as a special envoys for the ACT Accelerator. We're facing a common threat, which we can only defeat with a common approach. ਤੇ ਉਹਦੇ ਸੰਯੁਕਤ ਰਾਸ਼ਟਰ ਜਨਰਲ ਸਕੱਤਰ ਐਂਟੋਨੀਓ ਗੁਤਰੇਸ ਨੇ ਯੂਰਪੀ ਯੂਨੀਅਨ ਦੇ ਨੇਤਾਵਾਂ ਸਮੇਤ ਹੋਰ ਦੇਸ਼ਾਂ ਤੋਂ ਕੋਰੋਨਾ ਵਾਇਰਸ ਮਹਾਮਾਰੀ ਖਿਲਾਫ ਇਕਜੁੱਟ ਹੋ ਕੇ ਇਸ ਨਾਲ ਨਜਿੱਠਣ ਦੀ ਗੱਲ ਆਖੀ ਹੈ। ਗੁਤਰੇਸ ਨੇ ਇੱਕ ਵੀਡੀਓ ਕਾਨਫਰੰਸਿੰਗ ਦੌਰਾਨ ਇਹ ਗੱਲ ਕਹੀ ਹੈ। ਇਸ ਦੇ ਨਾਲ ਹੀ ਸਹਿ ਮੇਜ਼ਬਾਨਾਂ ਦੇ ਤੌਰ ਤੇ ਫਰਾਂਸ ਦੇ ਰਾਸ਼ਟਰਪਤੀ ਐਮੈਨੂਅਲ ਮੈਕਰੋਨ, ਵਿਸ਼ਵ ਸਿਹਤ ਸੰਗਠਨ ਦੇ ਜਨਰਲ ਸਕੱਤਰ ਟੈਡਰੋਸ ਅਤੇ ਬਿਲ ਅਤੇ ਮਿਲਿੰਡਾ ਗੇਟਸ शामिल रहे। संयुक्त राष्ट्र प्रमुख ने कोविड-19 के खतरे नाल मुकाबला करन लई राष्ट्रीय नेतावां दी एकजुटता दे नाल ही निजी खेतर, मनुखी अधिकार संगठन अते होर हिस्सेदारां नूं इकट्ठे आउण दी अपील कीती है। गुटरेस ने आखिया कि विश्व हालात दे मद्देनज़र लोकां दे सेहत नूं बचाउण लई इतिहास विच हुण तक दे सब तो वड्डे यतन दी जरूरत है। उन्हां आखिया असीं अपणीआं जिंदगियां नूं बचाउण लई जूझ रहे हां। The development, production and equitable delivery of safe and effective COVID-19 vaccine, therapeutics and diagnostics. Not a vaccine or treatments for one country or one region or one half of the world, but a vaccine and treatment that are affordable, safe, effectively, easily administered and universally available for everyone, everywhere. A world free of COVID-19 requires the most massive public health effort in history. Data must be shared, production capacity prepared, resources mobilized, communities engaged, and politics set aside. I know we can do it. I know we can put people first. These new tools must be a very clear and essential example of a global public good. For too long, we have undervalued and underinvested in global public goods, a clean environment, cybersecurity, peace, and the list goes on. So let this be one vital lesson of this pandemic, the need for new urgency in support of global public goods and universal health coverage. We are in the fight of our lives, we are in it together, and we will come out of it stronger together. ਇਸ ਨਾਲ ਤੇ ਖਬਰਾਂ ਪਰ ਜਾਣ ਤੋਂ ਪਹਿਲਾਂ ਇੱਕ ਨਜ਼ਰ ਫਿਰ ਤੋਂ ਹੈਡਲਾਈਨਸ ਤੇ। ਪ੍ਰਧਾਨ ਮੰਤਰੀ ਟਰੂਡੋ ਵੱਲੋਂ ਕੋਵਿਡ-19 ਕਾਰਨ ਛੋਟੇ ਅਤੇ ਦਰਮਿਆਨੇ ਕਾਰੋਬਾਰੀਆਂ ਨੂੰ ਕਿਰਾਏ ਵਿੱਚ ਰਾਹਤ ਦੇਣ ਦਾ ਕੀਤਾ ਗਿਆ ਐਲਾਨ। ਨੋਵਾ ਸਕੋਸ਼ੀਆ ਕਤਲੇਆਮ ਘਰੇਲੂ ਵਿਵਾਦ ਤੋਂ ਹੋਇਆ ਸੀ ਸ਼ੁਰੂ। ਬੰਦੂਕਧਾਰੀ ਨੇ ਪਹਿਲਾਂ ਆਪਣੀ ਪ੍ਰੇਮਿਕਾ ਤੇ ਕੀਤਾ ਸੀ ਹਮਲਾ। BC ਕਾਮਿਆਂ ਲਈ $1000 ਲਈ BC ਐਮਰਜੈਂਸੀ ਬੈਨੀਫਿਟ ਲਈ ਅਰਜ਼ੀਆਂ ਖੁੱਲਣਗੀਆਂ 1 ਮਈ ਨੂੰ। ਟਰੰਪ ਨੇ ਕੀਟਾਣੂਨਾਸ਼ਕ ਦੇ ਟੀਕੇ ਲਗਾਉਣ ਬਾਰੇ ਵਿਵਾਦਪੂਰਨ ਟਿੱਪਣੀ ਨੂੰ ਹੁਣ ਦੱਸਿਆ ਵਿਅੰਗਾਤਮਕ। महामारी के विरुद्ध विश्व नेता विश्वव्यापी सहयोग विच शामिल होए। संयुक्त राष्ट्र के सैक्रटरी जनरल अनुसार कोरोना वायरस के उपचार नाल संसार नाल होने चाहिए ने संबंधित। देश दुनिया दी ताज़ा खबरां लई तुसीं बने रहो साडे नाल। मैनूं दिओ इजाजत। सत श्री अकाल। YouTube ਦੀ ਇਸ ਵੀਡੀਓ ਤੋਂ ਆਉਣ ਵਾਲਾ ਰੈਵਨਿਊ ਕਰੋਨਾ ਪੀੜਤਾਂ ਦੀ ਮਦਦ ਲਈ ਵਰਤਿਆ ਜਾਵੇਗਾ। ਇਸ ਕਰਕੇ ਤੁਸੀਂ ਵੀ ਇਸ ਦੇ ਹਿੱਸੇਦਾਰ ਬਣੋ। ਇਸ ਖਬਰ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਦੇਸ਼ ਜਿੱਤੇ ਅਤੇ ਕਰੋਨਾ ਹਾਰੇ।